ए आकाशवाणी है। खबरों के इस बुलेटिन नाल मैं अमन देव। गुरु गोबिंद सिंह जी के दो छोटे साहबजादियों की शहीदी की याद में आज वीरपाल दिवस मनाया जा रहा है। प्रधानमंत्री नरेंद्र मोदी दिल्ली च मेजर ध्यानचंद नेशनल स्टेडियम विखे इस संबंधी हुए समारोह च शामिल हो रहे हैं। राष्ट्रपति द्रौपदी मुर्मू अज तो तेलंगाना के पांच दिन दौरे लई हैदराबाद पहुंच गए ने। उत्तरी भारत के कई हिस्सों च शीतलहर ते धुंध कारण आम जीवन प्रवाह च विघन पिया होया है। औरतों की राष्ट्रीय बॉक्सिंग चैंपियनशिप के फाइनल विच विश्व चैंपियन निखत जरीन का अनामिका नाल ते लवलीना बोरगोहाइन का अरुंधति चौधरी नाल मुकाबला होगा। प्रधानमंत्री नरेंद्र मोदी अज दिल्ली विच मेजर ध्यानचंद नेशनल स्टेडियम विखे वीर बाल दिवस के मौके ते एक इतिहासिक प्रोग्राम च हिस्सा ले रहे ने। इस साल 9 जनवरी नूं श्री गुरु गोबिंद सिंह जी के प्रकाश पुरब के दिन प्रधानमंत्री ने ऐलान किया कि 26 दिसंबर नूं श्री गुरु गोबिंद सिंह जी के साहिबजादियां बाबा जोरावर सिंह ते बाबा फतेह सिंह की शहीदी के दिन वजों वीरपाल दिवस के रूप में मनाया जाएगा। प्रोग्राम दौरान लगभग 300 बाल कीर्तनियां वल्लों शब्द कीर्तन किया जा रहा है। सरकार नागरिकां खास करके बच्चों नूं साहिबजादियां की बेमिसाल बहादरी की गाथा बारे जानकारी देने लई देश भर में विचार चर्चावां के प्रोग्राम करवा रही है। इस विच देश भर के स्कूलों ते कालजां विच निबंध लिखण क्विज़ मुकाबले अते होर गतिविधियां करवाईयां जा रही ने। राष्ट्रपति द्रौपदी मुर्मू आंध्र प्रदेश के पांच दिन दौरे लई हैदराबाद के राजीव गांधी अंतरराष्ट्री हवाई अड्डे ते पहुंच गए ने। उत्थों ओ करनूल जिले के श्री सैलाम लई रवाना हो गए। राष्ट्रपति का अज शामी हाकिमपेट हवाई फौज स्टेशन विखे रस्मी स्वागत किया जाएगा। वह इस महीने की 30 तरीक तक पांच दिन हैदराबाद के बारवर बोलारम विखे राष्ट्रपति निलायम विखे रहणगे। वह अज आंध्र प्रदेश में श्री सैलाम मंदिर का दौरा करनगे ते केंद्रीय सैर सपाटा मंत्रालय की प्रसाद स्कीम तहत श्री सैलम मंदिर के विकास बारे प्रोजैक्ट का उदघाटन करनगे। वह राष्ट्रपति निलायम पहुंचण तो पहला श्री सैलाम विखे श्री शिवाजी स्पूर्थी केंद्रम का भी दौरा करनगे। राष्ट्रपति हैदराबाद विच केशव मेमोरियल एजुकेशनल सोसायटी के विद्यार्थियों ते फैकल्टी मैंबरां नूं संबोधन करनगे। ओ इंडियन पुलिस सर्विस ते सिखलाई लैण वाले अधिकारियों नूं संबोधन करन लई सरदार वल्लभ भाई पटेल नैशनल पुलिस अकैडमी का दौरा भी करनगे। केंद्रीय सेहत मंत्री डॉ मनसुख मांडविया कोविड 19 की हालत बारे अज इंडियन मैडिकल एसोसीएशन नाल एक मीटिंग करनगे। यह मीटिंग वीडियो कॉन्फ्रेंसिंग राही होगी। कुछ दिन पहला डॉ मांडविया ने आलमी पद्धर ते कोविड केसां च आए हालिया वाधे के मद्देनजर राज्यां दे सेहत मंत्रियों नाल मीटिंग कीती सी। मीटिंग दौरान उन्होंने राज्यां नूं कोविड 19 प्रति चौकस अते तैयार रहने की सलाह दी। उन्होंने पॉजिटिव केसां दे नमूनियां दी जीनोम सीक्वेंसिंग लई निगरान सिस्टम मजबूत करने लई भी कहा सी। इस नाल देश विच जे कोई नवी कोविड किस्म आई है तो उसका पता लाने विच मदद मिलेगी। पहला प्रधानमंत्री नरेंद्र मोदी ने भी उच्च पदरी मीटिंग की प्रधानगी की। लापरवाही खिलाफ खबरदार रहने ते सख्त चौकसी की सलाह दी। देश विच पिछले 24 घंटे दौरान कोविड 19 के 196 नवे केस दर्ज किए गए ने। केंद्रीय सेहत मंत्रालय ने कहा है कि इस समय दौरान 190 लोग ठीक हुए ने। इस समय ठीक होने की दर 98.8% है। जेरे इलाज केसां की गिनती 3,428 तो वध है। मंत्रालय ने कहा है कि राष्ट्रव्यापी टीकाकरण मुहिम तहत पिछले 24 घंटे 29,818 तो वध कोविड खुराकां दित्तियां गईयां ने। केंद्रीय सेहत मंत्रालय ने सारे राज्यां ते केंद्रीय प्रबंधित प्रदेशां नूं पत्र लिखिआ जिस विच मंगलवार नूं देश भर विच सारे सेहत केंद्रां ते मॉक ड्रिल जां अभ्यास करवाउण लई कहा गया है। केंद्रीय सेहत मंत्रालय ने सारे राज्यां ते केंद्रीय प्रबंधित प्रदेशां नूं लिखे एक पत्र विच इह यकीनी बनाउण लई लिखिआ कि किसे भी हंगामी हालत नाल निपटण लई जनतक सेहत कदम चुके जाण। उन्हां कहा कि इस अभ्यास दौरान सेहत केंद्रां च उपलब्धता बिस्तरियां दी गिणती डाक्टरां नर्सां ते नीम डाक्टरी अमले समेत मनुखी वसीलियां दी लोड़ीदी उपलब्धता आधुनिक ते बुनियादी जीवन रक्षक एम्बूलेंसां टेस्टिंग समर्था ते मैडिकल ऑक्सीजन दी उपलब्धता ते ध्यान केंद्रित कीता जाएगा। ਇਹ ਖਬਰਾਂ ਤੁਸੀਂ ਆਕਾਸ਼ਵਾਣੀ ਤੋਂ ਸੁਣ ਰਹੇ ਹੋ। ਉੱਤਰੀ ਭਾਰਤ ਵਿਚ ਸੀਤ ਲਹਿਰ ਇਸ ਮਹੀਨੇ ਦੀ 29 ਤਰੀਕ ਤੱਕ ਜਾਰੀ ਰਹੇਗੀ। ਮੌਸਮ ਵਿਭਾਗ ਦੇ ਡੀਜੀ
ਡਾਕਟਰ ਮਰਤਿੰਜੇ ਮਹਾਪਾਤਰਾ ਨੇ AIR ਨਿਊਜ਼ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਨਵੇਂ ਸਾਲ ਤੱਕ ਤਾਪਮਾਨ ਲਗਭਗ ਆਮ ਵਾਂਗ ਹੋ ਜਾਏਗਾ। ਉਨਾਂ ਕਿਹਾ ਕਿ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਦਿੱਲੀ ਤੇ ਦੇਸ਼ ਦੇ ਹੋਰ ਹਿੱਸਿਆਂ ਵਿਚ ਸੰਘਣੀ ਧੁੰਦ ਅਗਲੇ ਦੋ ਦਿਨਾਂ ਤੱਕ ਜਾਰੀ ਰਹੇਗੀ। ਰਾਸ਼ਟਰੀ ਰਾਜਧਾਨੀ ਖੇਤਰ ਚ ਘੱਟੋ ਘੱਟ ਤੇ ਵੱਧ ਤੋਂ ਵੱਧ ਤਾਪਮਾਨ ਹੋਰ ਡਿੱਗਣ ਨਾਲ ਸੀਤ ਲਹਿਰ ਤੇਜ਼ ਹੋ ਗਈ ਏ। ਰਾਸ਼ਟਰੀ ਰਾਜਧਾਨੀ ਚ ਰਹਿੰਦੇ ਲੋਕਾਂ ਨੂੰ ਕੜਾਕੇ ਦੀ ਠੰਡ ਦਾ ਸਾਹਮਣਾ ਕਰਨਾ ਪੈ ਰਿਹੈ। ਰਾਜਸਥਾਨ ਵਿਚ ਵੀ ਬਹੁਤ ਸਾਰੇ ਜ਼ਿਲ੍ਹੇ ਧੁੰਦ ਤੇ ਸੀਤ ਲਹਿਰ ਦੀ ਮਾਰ ਹੇਠ ਨੇ। ਪਹਾੜੀ ਸੈਰਿਸਥਾਨ ਮਾਊਂਟ ਆਬੂ ਚ ਘੱਟੋ ਘੱਟ ਤਾਪਮਾਨ ਮਨਫੀ 1 ਡਿਗਰੀ ਸੀ। ਕਰੌਲੀ, ਸੀਕਰ ਤੇ ਨਾਗੌਰ ਚ ਤਾਪਮਾਨ ਜਮਾਅ ਬਿੰਦੂ ਨੇੜੇ ਪਹੁੰਚ ਗਿਆ ਏ। ਅਮਰੀਕਾ ਤੇ ਕੈਨੇਡਾ ਦੇ ਵੱਡੇ ਹਿੱਸੇ ਚ ਹਫ਼ਤੇ ਭਰ ਤੋਂ ਜਾਰੀ ਖਤਰਨਾਕ ਬਰਫੀਲੇ ਤੂਫਾਨ ਕਾਰਨ ਲੱਖਾਂ ਲੋਕਾਂ ਨੂੰ ਬਿਨਾਂ ਬਿਜਲੀ ਦੇ ਕ੍ਰਿਸਮਸ ਦਾ ਤਿਉਹਾਰ ਮਨਾਉਣਾ ਪਿਆ। ਤੂਫਾਨ ਕਾਰਨ ਭਾਰੀ ਬਰਫ਼ਬਾਰੀ ਹੋ ਰਹੀ ਏ ਅਤੇ ਹੜ੍ਹ ਆ ਗਏ ਨੇ। ਕਈ ਲੋਕਾਂ ਦੀ ਮੌਤ ਹੋਣ ਦੀ ਵੀ ਖ਼ਬਰ ਏ। ਹੁਣ ਤੱਕ ਤੂਫਾਨ ਕਾਰਨ ਘੱਟੋ ਘੱਟ 30 ਲੋਕ ਮਾਰੇ ਗਏ ਨੇ ਅਤੇ ਪੂਰੇ ਅਮਰੀਕਾ ਚ ਸਫ਼ਰ ਸਬੰਧੀ ਪ੍ਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਏ। ਸੀਬੀਆਈ ਨੇ ICICI ਬੈਂਕ ਕਰਜ਼ਾ ਧੋਖਾਧੜੀ ਚ ਵੀਡੀਓਕਾਨ ਦੇ ਚੇਅਰਮੈਨ ਵੇਣੁਗੋਪਾਲ ਧੂਤ ਨੂੰ ਗ੍ਰਿਫ਼ਤਾਰ ਕੀਤਾ ਏ। ਦੋ ਦਿਨ ਪਹਿਲਾਂ ਏਜੰਸੀ ਨੇ ਕੇਸ ਦੇ ਸਬੰਧ ਵਿਚ ICICI ਬੈਂਕ ਦੇ CEO ਅਤੇ MD ਚੰਦਾ ਕੋਚਰ ਅਤੇ ਉਨ੍ਹਾਂ ਦੇ ਪਤੀ ਦੀਪਕ ਕੋਚਰ ਨੂੰ ਗ੍ਰਿਫ਼ਤਾਰ ਕੀਤਾ ਸੀ। ਸੀਪੀਐਨ ਮਾਓਇਸਟ ਸੈਂਟਰ ਦੇ ਪ੍ਰਧਾਨ ਪੁਸ਼ਪ ਕਮਲ ਦਹਿਲ ਪ੍ਰਚੰਡ ਤੀਜੀ ਵਾਰ ਨੇਪਾਲ ਦੇ ਨਵੇਂ ਪ੍ਰਧਾਨ ਮੰਤਰੀ ਵਜੋਂ ਨਿਯੁਕਤ ਹੋਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੇਪਾਲ ਦੇ ਪ੍ਰਧਾਨ ਮੰਤਰੀ ਵਜੋਂ ਚੁਣੇ ਜਾਣ ਤੇ ਸ੍ਰੀ ਪ੍ਰਚੰਡ ਨੂੰ ਵਧਾਈ ਦਿੱਤੀ ਏ। ਇਕ ਟਵੀਟ ਵਿਚ ਸ੍ਰੀ ਮੋਦੀ ਨੇ ਕਿਹਾ ਕਿ ਭਾਰਤ ਅਤੇ ਨੇਪਾਲ ਦਰਮਿਆਨ ਵਿਲੱਖਣ ਸਬੰਧ, ਡੂੰਘੇ ਸਭਿਆਚਾਰਕ ਸੰਪਰਕ ਅਤੇ ਲੋਕਾਂ ਨਾਲ ਨਿੱਘੇ ਸਬੰਧਾਂ ਤੇ ਆਧਾਰਿਤ ਨੇ। ਸ੍ਰੀ ਮੋਦੀ ਨੇ ਕਿਹਾ ਕਿ ਉਹ ਇਸ ਦੋਸਤੀ ਨੂੰ ਹੋਰ ਮਜ਼ਬੂਤ ਕਰਨ ਲਈ ਨੇਪਾਲੀ ਪ੍ਰਧਾਨ ਮੰਤਰੀ ਨਾਲ ਰਲ ਕੇ ਕੰਮ ਕਰਨ ਦੀ ਤਾਂਘ ਰੱਖਦੇ ਨੇ। ਭੋਪਾਲ ਚ ਔਰਤਾਂ ਦੀ ਰਾਸ਼ਟਰੀ ਮੁੱਕੇਬਾਜ਼ੀ ਚੈਂਪੀਅਨਸ਼ਿਪ 2022 ਵਿਚ ਮੌਜੂਦਾ ਵਿਸ਼ਵ ਚੈਂਪੀਅਨ ਨਿਖਤ ਜ਼ਰੀਨ ਦਾ ਅੱਜ 50 ਕਿਲੋ ਵਰਗ ਦੇ ਫਾਈਨਲ ਚ ਅਨਾਮਿਕਾ ਨਾਲ ਮੁਕਾਬਲਾ ਹੋਏਗਾ। ਤੇਲੰਗਾਨਾ ਦੀ ਨੁਮਾਇੰਦਗੀ ਕਰ ਰਹੀ ਨਿਖਤ ਨੇ ਸ਼ਵਿੰਦਰ ਕੌਰ ਨੂੰ 5-0 ਨਾਲ ਹਰਾਇਆ। 75 ਕਿਲੋ ਭਾਰ ਵਰਗ ਦੇ ਫਾਈਨਲ ਵਿਚ ਅਸਾਮ ਦੀ ਲਵਲੀਨਾ ਬੁਰਗਾਇਨ ਦਾ 2021 ਦੀ ਵਰਲਡ ਯੂਥ ਚੈਂਪੀਅਨ ਤੇ SSCB ਦੀ ਅਰੁੰਧਤੀ ਚੌਧਰੀ ਨਾਲ ਮੁਕਾਬਲਾ ਹੋਏਗਾ। ਬੁਰਗੋਹਾਇਨ ਨੇ ਮੱਧ ਪ੍ਰਦੇਸ਼ ਦੀ ਜਿਗਿਆਸ਼ਾ ਰਾਜਪੂਤ ਨੂੰ ਹਰਾਇਆ ਏ। 57 ਕਿਲੋ ਵਰਗ ਚ ਹਰਿਆਣਾ ਦੀ ਮਨੀਸ਼ਾ ਦਾ ਹਿਮਾਚਲ ਪ੍ਰਦੇਸ਼ ਦੀ ਵਿਨਾਕਸ਼ੀ ਨਾਲ ਮੁਕਾਬਲਾ ਹੋਏਗਾ। ਮਾਲਦੀਵਸ ਵਿਚ ਸਾਬਕਾ ਰਾਸ਼ਟਰਪਤੀ ਅਬਦੁੱਲਾ ਜਮੀਨ ਨੂੰ ਕਾਲੇ ਧਨ ਨੂੰ ਸਫੇਦ ਕਰਨ ਤੇ ਰਿਸ਼ਵਤ ਲੈਣ ਦਾ ਦੋਸ਼ੀ ਪਾਏ ਜਾਣ ਮਗਰੋਂ 11 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਏ। ਜਮੀਨ ਆਪਣੇ ਅਹੁਦੇ ਦੀ ਕਵਰਤੋਂ ਕਰਨ ਅਤੇ ਸੈਰਗਾਹ ਦੇ ਵਿਕਾਸ ਲਈ ਆਰਾ ਦੀ ਵਿਕਰੀ ਚ ਸਹਾਇਤਾ ਲਈ ਇਕ ਨਿੱਜੀ ਕੰਪਨੀ ਤੋਂ 10 ਲੱਖ ਅਮਰੀਕੀ ਡਾਲਰ ਲੈਣ ਦੇ ਦੋਸ਼ੀ ਨੇ। 2018 ਵਿਚ ਸੱਤਾ ਗੁਆ ਚੁੱਕੇ ਯਾਮੀਨ ਨੂੰ ਸਰਕਾਰੀ ਰਕਮਾਂ ਦੇ ਗਬਨ ਲਈ 2019 ਵਿਚ 5 ਸਾਲ ਦੀ ਜੇਲ੍ਹ ਤੇ $50 ਲੱਖ ਦਾ ਜੁਰਮਾਨਾ ਲਾਇਆ ਗਿਆ ਸੀ। ਸਜ਼ਾ ਹੋਣ ਮਗਰੋਂ ਯਾਮੀਨ ਨੂੰ 2022 ਵਿਚ ਘਰ ਅੰਦਰ ਨਜ਼ਰਬੰਦ ਕੀਤਾ ਗਿਆ ਪਰ ਕੁਝ ਮਹੀਨਿਆਂ ਬਾਅਦ ਉਨ੍ਹਾਂ ਨੂੰ ਆਜ਼ਾਦ ਕਰ ਦਿੱਤਾ ਗਿਆ ਸੀ। ਰਿਹਾ ਹੋਣ ਤੋਂ ਬਾਅਦ ਸਾਬਕਾ ਰਾਸ਼ਟਰਪਤੀ ਸਰਗਰਮ ਸਿਆਸਤ ਵਿਚ ਪਰਤੇ ਸਨ। ਭਾਰਤੀ ਰਿਜ਼ਰਵ ਬੈਂਕ ਨੇ ਦੇਸ਼ ਦੇ ਸਾਰੇ ਬੈਂਕਾਂ ਨੂੰ 1 ਜਨਵਰੀ ਤੱਕ ਆਪਣੇ ਮੌਜੂਦਾ ਲੌਕਰ ਗਾਹਕਾਂ ਨਾਲ ਉਨ੍ਹਾਂ ਦੇ ਲੌਕਰ ਸਮਝੌਤੇ ਨਵਿਆਉਣ ਲਈ ਕਿਹੈ। ਸਾਰੇ ਮੌਜੂਦਾ ਲੌਕਰ ਗਾਹਕਾਂ ਨੂੰ ਨਵੇਂ ਲੌਕਰ ਸਮਝੌਤੇ ਲਈ ਪਾਤਰਤਾ ਦਾ ਸਬੂਤ ਦੇਣਾ ਹੋਏਗਾ। ਸਾਰੇ ਗਾਹਕਾਂ ਨੂੰ ਤੈਅ ਤਰੀਕ ਤੋਂ ਪਹਿਲਾਂ ਨਵਿਆਉਣ ਬਾਰੇ ਸਮਝੌਤੇ ਤੇ ਦਸਤਖਤ ਕਰਨੇ ਹੋਣਗੇ। RBI ਨੇ ਬੈਂਕਾਂ ਨੂੰ ਸਟਰਾਂਗ ਰੂਮ ਦੇ ਬਾਹਰ ਅਤੇ ਅੰਦਰ ਜਾਣ ਦੇ ਖੇਤਰ ਅਤੇ ਬੈਂਕ ਦੇ ਆਮ ਖੇਤਰ ਵਿਚ ਕੈਮਰੇ ਲਾਉਣ ਦੀ ਸਲਾਹ ਦਿੱਤੀ ਏ। RBI ਨੇ ਕੈਮਰਿਆਂ ਦੀ ਰਿਕਾਰਡਿੰਗ ਘੱਟੋ ਘੱਟ 180 ਦਿਨ ਤੱਕ ਸੰਭਾਲਣ ਦਾ ਵੀ ਨਿਰਦੇਸ਼ ਦਿੱਤਾ ਏ। ਲੌਕਰ ਚ ਚੋਰੀ ਹੋਣ ਜਾਂ ਇਮਾਰਤ ਵਿਚ ਅੱਗ ਲੱਗਣ ਜਾਂ ਇਸ ਦੇ ਟੈਣ ਕਾਰਨ ਕੀਮਤੀ ਵਸਤਾਂ ਦਾ ਨੁਕਸਾਨ ਹੋਣ ਦੀ ਸੂਰਤ ਵਿਚ ਜਮ੍ਹਾਂਕਰਤਾਵਾਂ ਨੂੰ ਬੈਂਕ ਵੱਲੋਂ ਲਏ ਜਾਂਦੇ ਕਿਰਾਏ ਦਾ 100 ਗੁਣਾ ਮੁਆਵਜ਼ਾ ਦਿੱਤਾ ਜਾਏਗਾ। ਪਰ ਬੈਂਕ ਕੁਦਰਤੀ ਆਫਤਾਂ ਕਰਕੇ ਲੌਕਰ ਚ ਪਈਆਂ ਵਸਤਾਂ ਨੂੰ ਹੋਣ ਵਾਲੇ ਨੁਕਸਾਨ ਲਈ ਦੇਣਦਾਰ ਨਹੀਂ ਹੋਣਗੇ। ਅੰਤ ਵਿਚ ਚੋਣਵੀਆਂ ਖ਼ਬਰਾਂ ਇਕ ਵਾਰ ਫੇਰ ਸੁਣ ਲਓ। ਗੁਰੂ ਗੋਬਿੰਦ ਸਿੰਘ ਜੀ ਦੇ 2 ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦ ਵਿਚ ਅੱਜ ਵੀਰ ਬਾਲ ਦਿਵਸ ਮਨਾਇਆ ਜਾ ਰਿਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿੱਲੀ ਚ ਮੇਜਰ ਧਿਆਨ ਚੰਦ ਨੈਸ਼ਨਲ ਸਟੇਡੀਅਮ ਵਿਖੇ ਇਸ ਸਬੰਧੀ ਹੋਏ ਸਮਾਰੋਹ ਚ ਹਿੱਸਾ ਲੈ ਰਹੇ ਨੇ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਅੱਜ ਤੋਂ ਤੇਲੰਗਾਨਾ ਦੇ 5 ਦਿਨਾਂ ਦੌਰੇ ਲਈ ਹੈਦਰਾਬਾਦ ਪਹੁੰਚ ਗਏ ਨੇ। ਉੱਤਰੀ ਭਾਰਤ ਦੇ ਕਈ ਹਿੱਸਿਆਂ ਚ ਸੀਤ ਲਹਿਰ ਤੇ ਧੁੰਦ ਕਾਰਨ ਆਮ ਜੀਵਨ ਪ੍ਰਵਾਹ ਚ ਵਿਘਨ ਪਿਆ ਹੋਇਐ ਤੇ ਔਰਤਾਂ ਦੀ ਰਾਸ਼ਟਰੀ ਬਾਕਸਿੰਗ ਚੈਂਪੀਅਨਸ਼ਿਪ ਦੇ ਫਾਈਨਲ ਵਿਚ ਵਿਸ਼ਵ ਚੈਂਪੀਅਨ ਨਿਖਤ ਜ਼ਰੀਨ ਦਾ ਅਨਾਮਿਕਾ ਨਾਲ ਤੇ ਲਵਲੀਨਾ ਬੁਰਗੋਹਾਇਨ ਦਾ ਅਰੁੰਧਤੀ ਚੌਧਰੀ ਨਾਲ ਮੁਕਾਬਲਾ ਹੋਏਗਾ। ਇਸ ਦੇ ਨਾਲ ਹੀ ਖ਼ਬਰਾਂ ਦਾ ਬੁਲੇਟਿਨ ਖਤਮ ਹੁੰਦਾ ਹੈ।